Hello everyone, welcome to Study Shortcuts. Here study becomes easier. ਤਾਂ ਸਟੱਡੀ ਸ਼ੌਰਟਕਟਸ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਆਈ ਹੋਪ ਤੁਹਾਡਾ ਜਿਹੜਾ ਨਵਾਂ ਸਾਲ ਹੈ ਉਹ ਖੁਸ਼ੀਆਂ ਭਰਿਆ ਹੋਵੇ, ਤਰੱਕੀ ਭਰਿਆ ਹੋਵੇ ਤੇ ਸਾਰਿਆਂ ਨੂੰ ਜਲਦੀ ਜਲਦੀ ਇਸ ਸਾਲ ਦੇ ਵਿੱਚ ਨੌਕਰੀਆਂ ਮਿਲ ਜਾਣ। ਤਾਂ ਕੱਲ ਕਰਦੇ ਆਪਾਂ ਪੰਜਾਬ ਦੇ ਸੀਐਮ ਜੋ ਹੈਗੇ ਆ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੇ ਮੰਤਰੀ ਮੰਡਲ ਵੱਲੋਂ ਜਿਹੜੇ 50,000 ਅਸਾਮੀਆਂ ਭਰਨ ਦੀ ਪ੍ਰਕਿਰਿਆ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਹੈ ਤੇ ਉਹਨਾਂ ਲਈ 10 ਵਿਭਾਗਾਂ ਦੇ ਪੁਨਰਗਠਨ ਨੂੰ ਵੀ ਹਰੀ ਝੰਡੀ ਦਿੱਤੀ ਗਈ ਹੈ। ਤਾਂ ਦੇਖਦੇ ਹਾਂ ਕੀ ਕੁਛ ਇਸ ਦੇ ਵਿੱਚੋਂ ਜਿਹੜਾ ਉਹਨਾਂ ਨੇ ਦੱਸਿਆ ਤੇ ਕਿਹੜੀ ਅਸਾਮੀਆਂ ਕਿਹੜੇ ਵਿਭਾਗ ਦੇ ਵਿੱਚ ਜਿਹੜੀਆਂ ਭਰੀਆਂ ਜਾਣਗੀਆਂ। ਤਾਂ ਆਪਾਂ ਗੱਲ ਕਰ ਲਈਏ ਪਹਿਲਾਂ ਪੂਰੇ ਓਵਰਆਲ ਕਿ ਉਹਨਾਂ ਨੇ ਕਿਹਾ 50,000 ਜਿਹੜੀਆਂ ਅਸਾਮੀਆਂ ਭਰੀਆਂ ਜਾਣਗੀਆਂ, ਉਹਦੇ ਲਈ ਨਵੀਆਂ ਅਸਾਮੀਆਂ ਵੀ ਜਿਹੜੀਆਂ ਨੇ ਉਹ ਸਿਰਜੀਆਂ ਜਾਣਗੀਆਂ। ਜਿਵੇਂ ਤੁਸੀਂ ਦੇਖ ਸਕਦੇ ਹੋ ਅਗਰ ਇਸ ਪੈਰਾਗ੍ਰਾਫ ਦੇ ਵਿੱਚ ਇੱਥੇ ਲਿਖਿਆ ਹੋਇਆ ਕਿਉਂ ਇਸ ਦੇ ਲਈ ਕਈ ਨਵੀਆਂ ਅਸਾਮੀਆਂ ਨੇ ਜਿਹੜੀਆਂ ਉਹ ਸਿਰਜੀਆਂ ਜਾਣਗੀਆਂ ਤੇ ਇਹਨਾਂ ਅਸਾਮੀਆਂ ਲਈ 10 ਵਿਭਾਗਾਂ ਦਾ ਪੁਨਰਗਠਨ ਨੂੰ ਹਰੀ ਝੰਡੀ ਦਿੱਤੀ ਗਈ ਹੈ, ਯਾਨੀ ਕਿ 10 ਡਿਪਾਰਟਮੈਂਟ ਨਵੇਂ ਬਣਾਏ ਗਏ ਨੇ ਜੋ ਇਸ ਸਾਰੀ ਪ੍ਰਕਿਰਿਆ ਤੇ ਕੰਮ ਕਰਨਗੇ। ਜੇ ਆਪਾਂ ਗੱਲ ਕਰ ਲਈਏ ਟੀਚਰ ਦੀ, ਤਾਂ ਜਿਹੜੀ ETT ਦੀ ਜਿਹੜੀ ਪੋਸਟਾਂ ਦੀ ਗੱਲ ਕਰ ਲਈਏ ਤਾਂ ਕਰੀਬਨ ਮਾਰਚ ਅਪ੍ਰੈਲ ਦੇ ਨੇੜੇ ਤੇੜੇ ਉਹ ਕਹਿ ਰਹੇ ਨੇ ਕਿ 5,000 ਦੇ ਲਗਭਗ ਜਿਹੜੀ ਹੈਗੀ ਆ ਪੋਸਟਾਂ ETT ਦੀਆਂ ਜਿਹੜੀਆਂ ਮਾਰਚ ਮਹੀਨੇ ਦੇ ਵਿੱਚ ਆਉਣ ਵਾਲੀਆਂ ਨੇ। ਕਾਫੀ ਪੋਸਟਾਂ ਹੈਗੀਆਂ ਨੇ ਔਰ ਉਹ ਜਿਵੇਂ ਕਿ ਕੈਪਟਨ ਸਾਹਿਬ ਨੇ ਖੁਦ ਜਿਹੜਾ ਹੈ ਲਾਈਵ ਹੋ ਕੇ ਬੋਲਿਆ ਸੀ ਕਿ ਜਿਹੜੇ ਵੀ ਪੋਸਟਾਂ ਹੁਣ ਆਉਣਗੀਆਂ ਉਹਨਾਂ ਨੂੰ ਭਰਨ ਦਾ ਪ੍ਰੋਸੈਸ ਜਿਹੜਾ ਹੈਗਾ ਉਹ ਐਵੇਂ ਨਹੀਂ ਕਿ ਹੁਣ ਮਹੀਨੇ ਲੱਗ ਜਾਣਗੇ ਪ੍ਰੋਸੈਸ ਨੂੰ, ਤਾਂ ਉਹ ਹਫ਼ਤਿਆਂ ਦੇ ਵਿੱਚ ਜਿਹੜਾ ਹੁਣ ਪੋਸਟਾਂ ਆਉਣਗੀਆਂ ਤੇ ਹਫ਼ਤਿਆਂ ਦੇ ਵਿੱਚ ਉਹਨਾਂ ਨੂੰ ਭਰਿਆ ਜਾਏਗਾ। ਤਾਂ ਆਪਣੀ ਤਿਆਰੀ ਜਿਹੜੀ ਆ ਫੁੱਲ ਰੱਖੋ, ਨਵੀਆਂ ਪੋਸਟਾਂ ਆਉਣ ਵਾਲੀਆਂ ਨੇ, ਬਹੁਤ ਜਲਦੀ ਆਉਣ ਵਾਲੀਆਂ ਨੇ ਤੇ ਉਹਨਾਂ ਨੂੰ ਭਰਨ ਦੀ ਪ੍ਰਕਿਰਿਆ ਵੀ ਜਿਹੜੀ ਆ ਉਹ ਬਹੁਤ ਜਲਦੀ ਕੀਤੀ ਜਾਵੇਗੀ। ਸੋ ਇਹਨਾਂ ਅਸਾਮੀਆਂ ਦੀ ਖਬਰ ਦੇ ਕੇ ਪੰਜਾਬ ਦੇ ਸੀਐਮ ਸਾਹਿਬ ਨੇ ਇੱਕ ਆਪਾਂ ਕਹਿ ਸਕਦੇ ਹਾਂ ਕਿ ਨਵੇਂ ਸਾਲ ਦਾ ਤੋਹਫਾ ਜਿਹੜਾ ਹੈ ਉਹ ਸਾਰਿਆਂ ਨੂੰ ਦਿੱਤਾ ਹੈਗਾ ਕਿ 50,000 ਅਸਾਮੀਆਂ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਕਈ ਅਸਾਮੀਆਂ ਜਿਹੜੀਆਂ ਨੇ ਉਹ ਫਿਲ ਕਰਨ ਦੀ ਉਹਨਾਂ ਨੇ ਜਿਹੜੀ ਪ੍ਰਵਾਨਗੀ ਦਿੱਤੀ ਹੈ, ਜਿਹਦੇ ਵਿੱਚ ਅਧਿਆਪਕ ਦੀਆਂ ਪੋਸਟਾਂ ਵੀ ਜਿਹੜੀਆਂ ਨੇ ਉਹ ਆਉਣ ਵਾਲੇ ਸਾਲ ਦੇ ਵਿੱਚ ਕੁਝ ਕੁ ਮਹੀਨਿਆਂ ਦੇ ਵਿੱਚ ਹੀ ਭਰੀਆਂ ਜਾਣਗੀਆਂ ਤੇ ਭਰਨ ਦਾ ਪ੍ਰੋਸੈਸ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਬਹੁਤ ਜਲਦੀ ਕੀਤਾ ਜਾਵੇਗਾ ਤਾਂ ਕਿ ਜਲਦੀ ਤੋਂ ਜਲਦੀ ਸਾਰਿਆਂ ਨੂੰ ਨੌਕਰੀਆਂ ਮਿਲ ਸਕਣ। ਸੋ ਜਿਵੇਂ ਤੁਸੀਂ ਉੱਪਰ ਦੇਖ ਸਕਦੇ ਹੋ ਹੈਡਿੰਗ ਬਣੀ ਹੋਈ ਹੈ ਕਿ ਮੰਤਰੀ ਮੰਡਲ ਵੱਲੋਂ 10 ਵਿਭਾਗਾਂ ਦੇ ਪੁਨਰਗਠਨ ਨੂੰ ਹਰੀ ਝੰਡੀ। ਇਹਦੇ ਵਿੱਚੋਂ ਪੂਰੇ ਨਿਊਜ਼ ਦੇ ਵਿੱਚ ਜਿਹੜੀ ਦਿੱਤੀ ਹੋਈ ਹੈ ਇਹਦੇ ਵਿੱਚੋਂ ਅਗਰ ਮੈਂ ਇੰਪੋਰਟੈਂਟ ਖਬਰ ਦੀ ਜਿਹੜੀ ਮੈਂ ਗੱਲ ਕਰਾਂ ਜਿਹੜੀ ਕਿ ਅਧਿਆਪਕ ਦੇ ਰਿਲੇਟਡ ਹੈ। ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੇ ਵੱਖਰਾ ਕੈਡਰ ਕਰਕੇ ਉਹਨਾਂ ਨੇ ਹੈਡਿੰਗ ਦਿੱਤੀ ਹੈ ਕਿ ਇੱਕ ਅਲੱਗ ਤੋਂ ਵੱਖਰਾ ਕੈਡਰ ਬਣਾਇਆ ਜਾ ਰਿਹਾ ਹੈ। ਕਿਹੜਾ ਉਹ ਵੱਖਰਾ ਕੈਡਰ ਜਿਹੜਾ ਬਣਾ ਰਹੇ ਨੇ ਉਹ ਹੈਗਾ ਦੇਖੋ SCRT ਅਤੇ ਡਾਈਟ ਦੇ ਕਰਮਚਾਰੀਆਂ ਲਈ, SCRT ਤੇ ਡਾਈਟ ਦੇ ਕਰਮਚਾਰੀਆਂ ਲਈ ਵੱਖਰੇ ਕੈਡਰ ਨੂੰ ਵੀ ਪ੍ਰਵਾਨਗੀ ਦਿੱਤੀ ਗਈ ਹੈ। ਤਾਂ ਉਹਨਾਂ ਨੇ ਕਿਹਾ ਕਰਮਚਾਰੀਆਂ ਲਈ ਵੱਖਰੇ ਕੈਡਰ ਨੂੰ ਵੀ ਪ੍ਰਵਾਨਗੀ ਦਿੱਤੀ ਗਈ ਜੋ ਕਿ ਭਾਰਤ ਸਰਕਾਰ ਦੀ ਨੀਤੀ ਅਨੁਸਾਰ ਬਣਾਇਆ ਗਿਆ ਹੈ। ਦੂਜੇ ਰਾਜਾਂ ਵਿੱਚ ਵੀ ਵੱਖਰੇ ਕੈਡਰਾਂ ਦੀ ਪ੍ਰਕਿਰਿਆ ਜਾਰੀ ਹੈ। ਉਕਤ ਸਕੀਮ ਅਧੀਨ ਕੇਂਦਰ ਵੱਲੋਂ 60% ਅਤੇ ਸੂਬੇ ਵੱਲੋਂ 40% ਪਾਇਆ ਜਾਂਦਾ ਹੈ। ਮੌਜੂਦਾ ਸਮੇਂ ਵਿੱਚ ਸੂਬੇ ਦੇ ਪੁਰਾਣੇ 17 ਜ਼ਿਲ੍ਹਿਆਂ ਵਿੱਚ ਡਾਈਟ ਸਥਾਪਿਤ ਹਨ, ਪਰ ਨਵੇਂ ਬਣੇ ਜ਼ਿਲ੍ਹੇ ਤਰਨਤਾਰਨ, ਬਰਨਾਲਾ, ਪਠਾਨਕੋਟ, ਫਾਜ਼ਿਲਕਾ ਤੇ ਮੋਹਾਲੀ ਵਿੱਚ ਕੋਈ ਡਾਈਟ ਨਹੀਂ ਹੈ। ਤਾਂ ਇੱਥੇ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਜਿਹੜੀਆਂ SCRT ਤੇ ਡਾਈਟ ਕਰਮਚਾਰੀਆਂ ਲਈ ਵੱਖਰੇ ਕੈਡਰ ਦੀ ਜਿਹੜੀ ਇੱਥੇ ਪੋਸਟਾਂ ਨਵੀਆਂ ਸਿਰਜੀਆਂ ਜਾਣਗੀਆਂ। ਹਾਂਜੀ, ਤਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਜਿਹੜੇ 10 ਡਿਪਾਰਟਮੈਂਟ ਉਹਨਾਂ ਨੇ ਨਵੇਂ ਬਣਾਏ ਆ ਉਹ ਕਿਹੜੇ ਡਿਪਾਰਟਮੈਂਟ ਹੈਗੇ ਆ ਤੇ ਉਹਨਾਂ ਦੇ ਕੀ ਨਾਮ ਹੈਗੇ ਆ। ਤਾਂ ਦੇਖੋ ਇੱਥੇ ਤੁਸੀਂ ਦੇਖ ਸਕਦੇ ਹੋ ਦ 10 ਡਿਪਾਰਟਮੈਂਟਸ ਟੂ ਬੀ ਰੀਕਨਸਟਰਕਟਡ ਔਰ ਰੀਸਟਰਕਚਰਡ ਆਰ ਲੇਬਰ, ਟੈਕਨੀਕਲ ਐਜੂਕੇਸ਼ਨ। ਇਹ ਸਾਰੇ ਜਿਹੜੀਆਂ ਇਸ ਪੈਰਾਗ੍ਰਾਫ ਦੇ ਵਿੱਚ ਮੈਂਸ਼ਨ ਹੈਗੇ ਆ ਤੁਸੀਂ ਦੇਖ ਸਕਦੇ ਹੋ। ਡਿਪਾਰਟਮੈਂਟਸ ਟੂ ਬੀ ਰੀਸਟਰਕਚਰਡ ਆਰ ਲੇਬਰਸ, ਟੈਕਨੀਕਲ ਐਜੂਕੇਸ਼ਨ ਐਂਡ ਇੰਡਸਟਰੀਅਲ ਟ੍ਰੇਨਿੰਗ, ਪਬਲਿਕ ਵਰਕਸ ਡਿਪਾਰਟਮੈਂਟ B&R, ਐਨੀਮਲ ਹਸਬੈਂਡਰੀ, ਫਿਸ਼ਰੀ ਐਂਡ ਡੇਅਰੀ ਡਿਵੈਲਪਮੈਂਟ, ਟੂਰਿਜ਼ਮ ਐਂਡ ਕਲਚਰਲ ਅਫੇਅਰਸ, ਲੋਕਲ ਗਵਰਨਮੈਂਟ, printing and stationery, sports and youth service welfare, defense services welfare and cooperation. The cabinet meeting held through video conferencing chaired by CM Captain Amrinder Singh also decided that new recruits will receive pay scale recommended by the 7th Central Pay Commission to the fresh recruitments। ਦੇਖੋ ਇਸ ਦੇ ਵਿੱਚ ਉਹਨਾਂ ਨੇ ਜਿਹੜੀ ਆ ਉਹ ਗੱਲ ਕੀਤੀ ਹੈਗੀ ਕਿ ਜਿਹੜੀ ਨਵੇਂ ਰਿਕਰੂਟਮੈਂਟ ਜਿਹੜੀ ਹੈ ਨਵੀਂ ਭਰਤੀ ਕੀਤੀ ਜਾਏਗੀ ਉਹਨਾਂ ਨੂੰ ਜਿਹੜਾ ਪੇ ਸਕੇਲ ਹੈਗਾ ਉਹ ਸੈਂਟਰਲ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜਾ ਕਿ ਸੈਂਟਰਲ ਲੈਵਲ 'ਤੇ ਵੀ ਲਾਗੂ ਹੁੰਦਾ ਤੇ ਪੰਜਾਬ ਦੇ ਵਿੱਚ ਵੀ ਹੁਣ ਉਹ ਲਾਗੂ ਕੀਤਾ ਜਾਏਗਾ। ਤੇ 10 ਡਿਪਾਰਟਮੈਂਟ ਦੀ ਗੱਲ ਕੀਤੀ ਗਈ ਹੈ। 10 ਡਿਪਾਰਟਮੈਂਟ ਹੁਣ 50,000 ਅਸਾਮੀਆਂ ਨੂੰ ਭਰਨ 'ਤੇ ਕੰਮ ਕਰਨਗੇ, ਜਿਹਦੇ ਵਿੱਚ ਅਲੱਗ-ਅਲੱਗ ਡਿਪਾਰਟਮੈਂਟ ਦੀਆਂ ਅਸਾਮੀਆਂ ਨਿਕਲਣਗੀਆਂ, ਜਿਹਦੇ ਵਿੱਚ ਅਧਿਆਪਕ ਦੇ ਰਿਲੇਟਡ ਵੀ ਜਿਹੜੀਆਂ ਅਸਾਮੀਆਂ ਨੇ ਉਹ ਜਲਦੀ ਹੀ ਨਿਕਲਣ ਵਾਲੀਆਂ ਨੇ। ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਮਾਰਚ ਅਪ੍ਰੈਲ ਦੇ ਮਹੀਨੇ ਦੇ ਆਸ-ਪਾਸ ਕੁਝ ਲਗਭਗ 5,000 ਦੇ ਕਰੀਬ ਜਿਹੜੀ ਹੈਗੀ ਹੈ ETT ਦੇ ਅਧਿਆਪਕਾਂ ਦੀ ਪੋਸਟਾਂ ਜਿਹੜੀਆਂ ਆਉਣ ਵਾਲੀਆਂ ਨੇ। ਤੇ ਅਗਰ ਉਹਦਾ ਦੂਸਰਾ ਪੇਪਰ ਜਿਹੜਾ ਉਹ ਰੱਖਿਆ ਗਿਆ ਤਾਂ ਉਹ ਜਲਦੀ ਹੀ ਜਿਵੇਂ CM ਸਾਹਿਬ ਨੇ ਆਪ ਕਿਹਾ ਕਿ ਉਹ ਜਲਦੀ ਹੀ ਉਹਨਾਂ ਸਾਰੀਆਂ ਭਰਤੀਆਂ ਨੂੰ ਭਰਨ ਦੀ ਜਿਹੜੀ ਪ੍ਰੋਸੈਸ ਹੈ ਉਹ ਹਫ਼ਤਿਆਂ ਦੇ ਵਿੱਚ ਹੀ ਕੀਤਾ ਜਾਏਗਾ। ਤਾਂ ਪੇਪਰ ਦੀ ਤਿਆਰੀ ਲਈ ਫਿਰ ਜ਼ਿਆਦਾ ਸਮਾਂ ਨਹੀਂ ਦਿੱਤਾ ਜਾਏਗਾ। ਤਾਂ ਆਪਾਂ ਇੱਕ ਜਿਹੜੀ ਤਿਆਰੀ ਹੈਗੀ ਆਪਣੇ ਪੇਪਰ ਦੀ ਉਹ ਪਹਿਲਾਂ ਤੋਂ ਹੀ ਪੂਰੀ ਰੱਖੀਏ ਤਾਂ ਕਿ ਜਦੋਂ ਵੀ ਪੋਸਟਾਂ ਆਉਣ ਤਾਂ ਆਪਾਂ ਜਿਹੜੀਆਂ ਉਹ ਪੋਸਟਾਂ ਨੂੰ ਅਵੇਲ ਕਰ ਸਕੀਏ।
ਤੇ ਇਹ ਸੀਗੀ ਜੀ ਨਿਊਜ਼ ਜਿਹੜੀ ਨਵੇਂ ਸਾਲ ਤੇ ਮੌਕੇ ਤੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਨਵੀਂ ਅਸਾਮੀ ਦਾ ਤੋਹਫਾ ਪੂਰੇ ਪੰਜਾਬ ਨੂੰ ਦਿੱਤਾ ਹੈਗਾ। ਤੇ ਆਪਣੀ ਤਿਆਰੀ ਪੂਰੀ ਰੱਖੋ ਤਾਂ ਕਿ ਆਉਣ ਵਾਲੀਆਂ ਸਾਰੀਆਂ ਅਸਾਮੀਆਂ 'ਚ ਆਪਾਂ ਬਿਲਕੁਲ ਵੀ ਪਿੱਛੇ ਨਾ ਰਹੀਏ। ਆਪਾਂ ਜਲਦੀ ਤੋਂ ਜਲਦੀ ਜਿੰਨੀਆਂ ਵੀ ਪੋਸਟਾਂ ਹੋਣਗੀਆਂ ਆਪਾਂ ਉਹ ਅਵੇਲ ਕਰ ਸਕੀਏ, ਉਹਨਾਂ ਦਾ ਫਾਇਦਾ ਉਠਾ ਸਕੀਏ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਪਲੀਜ਼ ਇਸ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣਾ। ਥੈਂਕ ਯੂ।